ਨਹੀਂ ਉਹ ਬਣਾਈ ਹੈ ਤੂੰ ਪਹਿਲਾਂ ਦੀਆਂ ਜਿਹੜੀਆਂ ਉਹ ਫਿਰ ਐਡਿਟ ਕਰਕੇ ਨਾ ਉਹ ਤੂੰ ਜਿਹੜੀ ਤੂੰ ਉੱਪਰ ਚੜੋ ਸਭ ਤੋਂ ਉੱਪਰ ਹੈਗੀ ਉਹ ਹਾਂਜੀ ਜਿਹੜੀ ਜਿਹੜਾ ਯਾਰ ਕੋਲ ਕੋਨੇ ਹਾਂ ਹਾਂਜੀ ਇਹ ਬਾਤ ਕਰਕੇ ਵੇਖਣ ਵਾਲੀ ਨਹੀਂ ਅਸੀਂ ਪਸੰਦ ਆ ਮਸਾਲਾ ਕੰਮ ਨਹੀਂ ਕਰਦਾ ਅਸੀਂ ਉਹ ਬਣਾਉਂਦੇ ਹਾਂ ਆਵਾਜ਼ ਬੰਦ ਵਾਲੀ ਅੱਜ ਕੱਲ ਵੇਖਣੇ ਮੂਵੀ ਉਹ ਟ੍ਰੈਂਡ ਹੈ ਬਦਾਮ ਲੱਗ ਗਿਆ ਕੱਲ ਦਾ ਸੇਵਾਦਾਰੀ ਕੀਤੀ ਹੈ
ਕੀਤਾ ਕਿਸੇ ਤੇ ਜਿਨ੍ਹਾਂ ਦੇ ਤੇ ਉਹ ਕਹਿ ਲਓ ਕਿ ਜਾਂਦਾ ਉੱਥੇ ਮਾਲ ਆ ਰਿਹਾ ਬੋਰ ਹੋ ਰਿਹਾ ਨਾ ਉਹਨਾਂ ਨੂੰ ਸਪੇਸ ਸਮੇਂ ਬੰਦੇ ਲਾਏ ਨੇ ਉਹਨਾਂ ਨੇ। ਹਾਂਜੀ ਹੁਣ ਤਿਆਰ ਹੈ ਜੀ ਤੇ ਵਾਲੇਕੁਮ ਸਲਾਮ। ਮਾੜਾ ਯਾਰ ਜੀ ਮੈਂ ਤਾਂ ਦੇਖ ਕੇ ਆਇਆ ਤੁਹਾਡੇ ਨਾਲ ਬੈਠਣਾ ਚਾਰ ਦਿਨ ਦਾ ਬੈਠ ਨਹੀਂ ਲੱਗ ਜਾਣੇ ਆਪਾਂ ਅੱਛਾ ਤੇ ਬੈਠਣਾ ਬੈਠਣਾ ਲਾਇਆ ਨਾ ਕੋਈ ਇੰਟਰਵਿਊ ਕੰਮ ਲੱਗ ਸਕਦਾ ਵੈਸੇ ਸਾਫ ਹੁੰਦਾ ਹਾਂਜੀ ਸਾਫ ਨੂੰ ਜਿਹਨੇ ਕਰਨਾ ਬਰੇ ਲਗਾ ਦੇਣੇ ਫਿਲਹਾਲ ਸਹੀ ਮੈਂ ਕਿਹਾ ਭੇਜ ਦੇ ਬੱਚੇ ਤੇ ਵੀ ਤੈਨੂੰ ਦੁਆ ਦੇ ਦੇਵਾਂਗੇ ਉਹਨੇ ਆਪਣਾ ਦੇਖਿਆ ਕਿ ਜਿਹੜਾ ਬੰਦਾ ਜਿਸ ਲੈਂਦਾ ਉਹ ਹਿਸਾਬ ਨਾਲ ਹਾਂਜੀ ਤੱਕ ਮੰਨ ਜਾਵੇ ਬਣ ਜਾਵੇ ਐਵੇਂ ਕਰਦਾ ਨਹੀਂ ਸਿੱਧੇ ਆਪ ਜਿਹੜੇ ਨੇ ਕੁਝ ਸਮਝ ਜਾਏਗਾ ਹਾਂ ਉਹ ਨਾ ਭਾਈ ਜਿਹੜਾ ਨਵਾਂ ਬੰਦਾ ਨਾ ਕਿਸੇ ਵੀ ਲੈਣ ਵਿੱਚ ਉਹਨੂੰ ਪਹਿਲਾਂ ਅੱਲਾ ਖਿਆਲ ਰੱਖੇ ਜਿਹੜੇ ਸਾਡੇ ਕਾਰੀਗਰ ਭਰਾ ਨੇ ਨਾ ਉਹ ਕੋਈ ਹੈਗਾ ਵਿੱਚੋਂ ਚੰਗੇ ਕੋ ਲਾਲਦੇ ਨੇ ਜਿਹੜੇ ਨਹੀਂ ਆ ਪੁੱਠੇ ਰਾਹ ਨਹੀਂ ਟੋਲਦੇ ਆ ਇੰਗਲਿਸ਼ ਨੇ ਕੀ ਮਾਰ ਕਰਦਾ ਇਸ ਨਾਮ ਨੂੰ ਨਾ 6 ਸਾਲ ਹੋ ਗਏ 6-7 ਸਾਲ ਸ਼ੁਰੂ ਕੀਤਾ ਬਸ ਆ ਗਿਆ ਐਸਾ ਨਹੀਂ ਲੱਗਦਾ ਮੈਨੂੰ ਜ਼ਿਆਦਾ ਕਿ ਦੂਸਰਾ ਕਰੋਨੇ ਵੀ ਕੰਮ ਨਹੀਂ ਕੀਤਾ ਤੇ ਸਭ ਤੇ ਆਪ ਜਾਂਦੇ ਕੰਮ ਨਹੀਂ ਕੀਤਾ ਲਾਤੇ ਇਧਰ ਮਾਲ ਦਾ ਲਈ ਤੇ ਮਾਲ ਰੇਟ ਵੱਜ ਜਾਂਦੇ ਕਾਰੀ ਜੀ ਬੜੀ ਮੁਸ਼ਕਲ ਹੋ ਜਾਂਦੀ ਕਿ ਜੇ ਤੁਲੇ ਪਾਣਾ ਹੋਣਾ ਠੀਕ ਨਹੀਂ ਕਰਦਾ ਚਲੋ
ਕੀਲੇ ਕੋਲ ਪਿਘਲ ਦੇਣਾ ਛੱਡ ਜਾ ਤੂੰ ਉਹਨੇ ਕਿਹਾ ਮੈਂ ਤਾਂ ਹੋ ਗਿਆ ਲੇਕਿਨ ਉਹ ਆਪਣੀ ਕੀ ਇਹ ਜੋ ਤਾਂ ਆਮ ਤਾਂ ਦੀ मुझे बॉडी सेट करेगा चलो वो बॉडी करवा दो नहीं ना हो हाँ जी। ये सेट करके इसका ये आर काम करेगा ਸਹੀ ਜੀ ये जिनी होनी से करने हाई आ रही है सर जिनी दे रहे हैं 200 रुपए दे दिए ये लोग खाइंदा है ये काट ਠੀਕ ਹੈ ਜੀ
ਪੁਰਾਣੇ ਹੌਲੀ ਨਾਲ ਜਿਹੜੇ ਸਮਝ ਬੰਦਾ ਉਹ ਆਪ ਬੰਦਾ ਆਪ ਜਾਣਾ ਚਾਹੁੰਦਾ ਹੈ ਉਹਨਾਂ ਤੋਂ ਕੋਈ ਜਾਣਾ ਜਿਹੜਾ ਸਭ ਤੋਂ ਨਾਲ ਪਾਦਰੇ ਆ ਜੀ ਇਹਦੇ ਕੋਲ ਪਤਾ ਕਿੱਥੇ ਹੈ